ਜੈ ਮਾਤਾ ਦੀ ਜੀ। ਮੇਰਾ ਨਾਮ ਭਵੇਸ਼ ਹੈ। ਮੈਂ ਅੱਜ ਤੁਹਾਡੇ ਨਾਲ ਰੁੱਖਾਂ ਬਾਰੇ ਗੱਲ ਕਰਨ ਜਾ ਰਿਹਾ ਹਾਂ। ਧਰਤੀ ਜੀਵਨ ਦਾ ਸਮਰਥਨ ਕਰਨ ਅਤੇ ਕਾਇਮ ਰੱਖਣ ਲਈ ਇੱਕੋ ਇੱਕ ਜਾਣਿਆ ਪਹਿਚਾਣਿਆ ਗ੍ਰਹਿ ਹੈ। ਰੁੱਖ ਇਸ ਦਾ ਜ਼ਰੂਰੀ ਤੱਤ ਹਨ ਜੋ ਸੰਤੁਲਨ ਬਣਾਈ ਰੱਖਦੇ ਨੇ, ਸੰਸਾਰ ਨੂੰ ਹਰਿਆਲੀ ਦਿੰਦੇ ਨੇ, ਤਾਜ਼ੀ ਹਵਾ ਫਲ ਨਾਲ ਭਰ ਦਿੰਦੇ ਨੇ। ਮੇਰੀ ਤੁਹਾਨੂੰ ਬੇਨਤੀ ਹੈ, ਜੈ ਦੇਵ ਟਰੀ ਐਂਡ ਪਲਾਂਟਸ ਲਿਮਟਿਡ ਨਾਲ ਜੁੜੋ, ਪੇੜ ਲਗਾਓ, ਪੇੜ ਬਚਾਓ, ਦੇਸ਼ ਬਚਾਓ। ਜੈ ਮਾਤਾ ਦੀ।